किसानी संघर्ष से जां ऊं पिंडां दे विच बहुत सारे तगड़े तगड़े जिमीदार ने पर पिंड दे विच किसी धी पुत की बुरी हालत हो जाती है कोई मंजे ते पिया जुड़िया होया उहदी मदद लई कोई मदद नहीं करता। गुरु घर दे विच आपां अनाउंसमेंट कर दईए भी आ फलाने दा धी पुत बीमार पिया उहदे वास्ते पैसे इकट्ठे कर रहे हैं एंबूलेंस का किराया देने जो कि पैसे भी इकट्ठे नहीं होंगे बहुत थावां ते सानू लोग आ के दसदे सारे नहीं कहिंदे सी बहुत थावां ते पर साडी ड्यूटी बनती है साडा फर्ज बनता गुरु घर तो आई हुई आवाज़ वो खाली ना जाए। गुरु घर चो असीं अनाउंसमेंट सुनते हैं जदों तो असीं वो गल्लां अपने दिमाग च जिदा फलानिया का यह तो नशे करता जी इहनू कहदे पैसे ये तो नशे करके होया मतलब कमियां तो भाई सारिआं च ही आ पर जे गुरु घर तो आवाज़ आई है किसी के धी पुत के बीमार होने की जां किसी बापू बजुर्ग की भी यार फलानिया का बापू बीमार आ उहदे वास्ते सेवा इकट्ठी करनी है भाई तो पिंड की इज्जत आ भाई वो माड़ा हो सकता वो नशेड़ी हो सकता उन्हें कोई कर्म माड़े किते हो सकते हैं पर तुहाडे किहड़े कर्म माड़े आ भी जिहड़ा तुसीं उहदी मदद भी नहीं कर पा रहे सोचिया कर बहुत ज्यादा काम किया इस बंदे ने पर मैं कहना भी जे साडी किसान मजदूर एकता कादी है जे असीं किसी मजदूर दे कोल कोई नहीं इलाज कराउण दे देखी जमा ठीक हो जाए आपका काम करने जोगे हो जाए फिक्र ना कर वाहेगुरु मेहर कर भी महाराज समत बख्शे जेडे कले नारी लाउंदे आ जेडे इत्थे अमल नहीं करदे ठीक है वीरे बिठाओ इन लाइन च करके दवाई लो ठीक है। हाँ भी सत श्रीकाल ना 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 खालसा जी ना किवें खालसा जी की नाम थोड़ा जगराज सिंह केड़े पिंडों आया है बोड़ेवाल पिंड जिला केड़ा तेरा जिला केड़ा केड़ा पिंड गुरदासपुर की होया भी कितने टाइम थोड़ा की लगता पनेवा जन्म तो इस तरह है 35 साल हो गए तो ये मतलब जन्म समय कोई प्रॉब्लम आई सी रोया नहीं सी जन्म समय नहीं कुछ नहीं इदा ही शुरू से इदा ही कोई ना कोई प्रॉब्लम होंदी जन्म तो जब बच्चा जन्म होंदा ना जन्म दे सार बच्चा रोंदा वा चीका मारदा जेड़ा बच्चा नहीं रोंदा मान लो एक दो मिनट लेट रोंदा ते ब्रेन च ऑक्सीजन नहीं जांदी पूरी कोई ना कोई दिमाग की नासा जेड़ियां बंद हो जांदियां जिहदे नाल जन्म तो ही बच्चे नूं थोड़ा जिहा सुजी घट जांदी है दूजे बच्चों तो पिछे रह जांदा हुण इहदे मम्मी नूं पता हो जां डैडी नूं पता हो की गल आ उह सारी गल डॉक्टर नूं जरूर दस्सिओ ठीक है कोई गल नहीं ये वाहेगुरु मेहर करनगे इहदी दवाई शुरू कराओ लाइन च खड़े ने बंदे कोई ना वाहेगुरु मेहर करनगे वाहेगुरु सच्चे पातशाह कृपा करनगे ठीक है। हाँ भी किवें आ ओए की हाल ने भाई परशोत्तम लाल है तेरा नाम परशोत्तम है ना परशोत्तम है तेरा नाम लै तू तो वासुदेव है यार परशोत्तम है तेरा नाम भुल गया इत्थे ये वीरा जिहड़ा पिछले तो पिछले कैंप च आया सी इहदी इन्नी बुरी हालत सी कद्दे फटे हुए कपड़े पाए सिर दे उत्ते ने ओह जिहड़ा गल च पाउण वाला पटा जिहा हुंदा ओह बन्निया होया सीगा गाला कढ़दा सी मां नूं अपनी नूं कुटदा मारदा सी डरदा इहदे कोले नहीं सी कोई जांदा घर दे वी डरदे सी भरा सी इहदे नाल आए तुसीं कौण पहलां कौण आए सी नाल इहदे डैडी आए सी भरा आए सी ते इह मां वी बेचारी डरदी लुकदी फिरदी हुंदी सी ਤੇ ਹੁਣ ਕਿਵੇਂ ਆ ਭੈਣੇ ਅੱਗੇ ਨਾਲੋਂ ਜਦੋਂ ਇੱਥੇ ਰਹਿ ਕੇ ਗਏ ਆ ਉਦੋਂ ਬਾਅਦ ਫਿਰ ਦਵਾਈ ਖਾਧੀ ਨੇ ਘਰੇ ਜਾ ਕੇ ਕਿ ਨਹੀਂ ਇੱਥੇ ਹੈਗੇ ਨਹੀਂ ਡਾਕਟਰ ਨੇ ਜਾਣਾ ਅੱਛਾ ਚਲ ਗਏ ਗਾਲਾਂ ਕੱਢਦਾ ਬਹੁਤ ਗੱਡੀਆਂ ਅੱਛਾ ਮਾਰਾ ਪੁੰਦਾ ਫਰਕ ਕਿਵੇਂ ਅੱਗੇ ਨਾਲ ਇੱਦਾਂ ਵੀ ਸੋ ਗਿਆ ਬੈਠ ਗਿਆ ਸੱਚੀ ਪਾਣੀ ਖਾਂਦਾ ਗਾਲਾਂ ਤੇ ਨਹੀਂ ਆ ਗੁੱਸਾ ਤੇ ਨਹੀਂ ਗੁੱਸਾ ਤੇ ਇਹ ਬੋਲਦੀ ਇੱਥੇ ਰਹਿਣੋਂ ਪਾਂਡੇ ਬਾਂਦੀ ਇਤਰੇ ਦਿਨ ਹੋ ਗਏ ਮੈਂ ਤੇਰੀ ਮਾਂ ਇਹਨੂੰ ਬੱਠੀਆ ਵਾ ਕਹਿੰਦੇ ਹੱਥ ਪੈਰ ਇੱਦਾਂ ਮੁੜ ਜਾਂਦੇ ਫਿਰ ਤੇ ਫਿਰ ਤੂੰ ਇਹਦੀ ਮਦਦ ਕਿਉਂ ਨਹੀਂ ਕਰਦਾ ਯਾਰ ਵਾਸੂਦੇਵ ਉਹ ਬਾਬ ਲਗਾਉਂਦਾ ਇਹਨੂੰ ਵੀ ਗੱਡੀ ਦਾ ਪਾਣੀ ਚੋਂਦਾ ਮੂੰਹ ਤੇ ਪਾਣੀ ਸਿੱਧਾ ਰਾਤ ਦਾ ਠੀਕ ਉਹ ਤਾਂ ਮੈਂ ਦਵਾਈ ਕਰਕੇ ਆ ਜਿਹੜਾ ਮੂੰਹ ਚੋਂ ਪਾਣੀ ਡਿੱਗਣਾ ਨਾ ਉਹ ਜਿਹੜੀ ਦਵਾਈ ਚੱਲਦੀ ਉਹਦੇ ਕਰਕੇ ਡਿੱਗਦਾ ਮੇਰੇ ਸਿੱਧਾ ਬੋਤਲ ਦਾ ਕੱਢ ਮੈਂ ਰੋਜ਼ ਪਾਂਡੇ ਧੋਂਦੀ ਪਾਂਡੇ ਧੋਂਦੀ ਸਿੱਧਾ ਪੱਕਦਾ ਘਰ ਸਾਡੇ ਕੋਈ ਨਾ ਹੌਲੀ ਹੌਲੀ ਹਟੂਗਾ ਪਰ ਜਿਹੜੀ ਇਹਦੀ ਹਾਲਤ ਸੀ ਉਸ ਦਿਨ ਜੇ ਹੁਣ ਤੇਰਾ ਨਹੀਂ ਮਨ ਮੰਨਦਾ ਕਹਿਣ ਨੂੰ ਵੀ ਇਹ ਠੀਕ ਆ ਤਾਂ ਲੱਗ ਗੱਲ ਆ
ਪਰ ਬਹੁਤ ਫਰਕ ਹੈ ਮਾਂ ਜਿੱਦਣ ਤੁਸੀਂ ਆਏ ਸੀ ਕੋਈ ਨਾ ਹੋਜੂ ਹੌਲੀ ਹੌਲੀ ਚੀਜ਼ਾਂ ਦੇਖੇ ਇੱਕਦਮ ਮਾਂ ਇਹਦਾ ਕੋਈ ਬਟਨ ਤੜੀ ਆਪਾਂ ਵੀ ਦੱਬਤਾ ਤਾਂ ਠੀਕ ਹੋ ਗਿਆ ਦਵਾਈ ਚੱਲੂ ਹੌਲੀ ਸਾਰੀ ਚੀਜ਼ਾਂ ਦਾ ਫਰਕ ਨਹਾਉਂਦਾ ਧੋਂਦਾ ਵਾਹਿਗੁਰੂ ਮੇਹਰ ਕਰਨ ਵਾਸੁਦੇਵ ਨੂੰ ਸਾਡੇ ਨੂੰ ਤਕੜਾ ਕਰਨ ਤੰਦਰੁਸਤ ਕਰਨ ਭੇਜ ਦੇਣਾ ਥੋੜਾ ਕਿ ਟਾਈਮ ਰੁਕ ਜਾ ਫਿਰ ਭੇਜਾਂਗੇ ਠੀਕ ਆ ਭੇਜਾਂਗੇ ਠੀਕ ਆ ਹਾਂਜੀ ਕੀ ਹਾਲ ਨੇ ਬਾਈ ਕਿਵੇਂ ਬਾਈ ਠੀਕ ਆ ਹੁਣ ਥੈਲੀ ਥੁਲੀ ਲੈ ਗਈ ਤੁਰਦਾ ਫਿਰਦਾ ਹੋ ਗਿਆ ਮੰਜੇ ਤੇ ਪਾ ਕੇ ਲੈ ਕੇ ਆਏ ਸੀ ਜੀ ਇਹਨੂੰ ਪਿਛਲੇ ਦੇ ਕੈਂਪ ਚ ਬਾਈ ਪਿਛਲੇ ਤੋਂ ਪਿਛਲੇ ਚ ਆਏ ਸੀ ਨਾ 15 ਦਿਨ ਹੀ ਹੋਏ ਹਜੇ ਤੇ ਇਹ ਤੁਸੀਂ ਮਾਮਾ ਜੀ ਉਹਦੇ ਚਾਚਾ ਜੀ ਪਿੰਡ ਦੇ ਕੁਝ ਬੰਦੇ ਛੱਡ ਕੇ ਗਏ ਸੀ ਇਹ ਵੀਰ ਨੂੰ ਐਕਸੀਡੈਂਟ ਹੋਇਆ ਸੀ ਚੱਲ ਫਿਰ ਵੀ ਨੀ ਸਕਦਾ ਸੀ ਥੈਲੀ ਲੱਗੀ ਹੋਈ ਸੀ ਬਹੁਤ ਬੁਰੀ ਹਾਲਤ ਸੀ ਬਾਈ ਦੀ ਮੈਂਟਲੀ ਵੀ ਠੀਕ ਨਹੀਂ ਸੀ ਤੇ ਸਰੀਰਕ ਤੌਰ ਤੇ ਵੀ ਠੀਕ ਨਹੀਂ ਸੀ ਤੇ ਅੱਜ ਤੁਹਾਡੇ ਸਾਹਮਣੇ ਖੜਾ ਤੰਦਰੁਸਤ ਹੋ ਰਿਹਾ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਅਸੀਸਾਂ ਸਰ ਕੀ ਨਾਂ ਜੀ ਇਹਦਾ ਮੱਜਸਪਾਲ ਜਸਪਾਲ ਜਸਪਾਲ ਇਹ ਕੌਣ ਇਹ ਕੌਣ ਚਾਚਾ ਜੀ ਆਹ ਕੌਣ ਭਰਾ ਤੇਰਾ ਪਿੰਡ ਕਿਹੜਾ ਪਿੰਡ ਦਾ ਨਾਮ ਕੀ ਆ ਠੀਕ ਆ ਠੀਕ ਆ ਵਾਹਿਗੁਰੂ ਮੇਹਰ ਕਰਨ ਪਿਛਲੀ ਵਾਰੀ ਜਦੋਂ ਇਹ ਆਇਆ ਸੀ ਮੈਂ ਤੋਂ ਨਾਮ ਪੁੱਛੇ ਤੋਂ ਨਾਮ ਵੀ ਨੀ ਦੱਸ ਪਾ ਰਿਹਾ ਸੀ ਆਪਦਾ ਤੇ ਅੱਜ ਇਹ ਇੰਨੇ ਕਾਬਲ ਹੋ ਗਿਆ ਤੁਹਾਡੀਆਂ ਅਸੀਸਾਂ ਦਬਾਵਾਂ ਅਰਦਾਸ ਕਰਿਓ ਇਹਦਾ ਜੀਵਨ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ ਬਾਈ ਦਾ ਮੰਜੇ ਤੇ ਪੈ ਕੇ ਨਾ ਬਤੀਤ ਹੋਵੇ ਤੰਦਰੁਸਤੀ ਨਾਲ ਜੀਵਨ ਬਤੀਤ ਕਰੇ ਹੁਣ ਕੀ ਸੋਚਿਆ ਫਿਰ ਚਾਚਾ ਜੀ ਇਹਨੂੰ ਜਾਣਾ ਲੈ ਕੇ ਜਾਣਾ ਠੀਕ ਆ ਚਲੋ ਕੋਈ ਗੱਲ ਘਰੇ ਦਵਾਈ ਇਹਦੀ ਪ੍ਰੋਪਰ ਖਾਊਗਾ ਖਵਾਓਗੇ ਧਿਆਨ ਰੱਖੋਗੇ ਇਹਦਾ ਦੇਖ ਲਓ ਇਹਦਾ ਭਰਾ ਵਾ ਤੇਰਾ ਵੱਡਾ ਫਰਜ਼ ਨਿਭਾਈ ਪਿਓ ਵਰਗੇ ਹੁੰਦੇ ਵੱਡੇ ਭਰਾ ਠੀਕ ਆ ਇਹਨੇ ਥੋੜੇ ਟਾਈਮ 'ਚ ਠੀਕ ਹੋ ਜਾਣਾ ਤਕੜਾ ਹੋ ਜਾਣਾ ਵਾ ਫਿਕਰ ਨਾ ਕਰੀ ਠੀਕ ਆ ਬਾਈ ਇਹ ਉਹ ਮੈਂਬਰ ਨੇ ਜਿਹੜੇ ਠੀਕ ਹੋ ਕੇ ਆਪਣੇ ਆਪਣੀ ਦੁਨੀਆਂ 'ਚ ਵਾਪਸ ਜਾਂਦੇ ਨੇ ਤੁਹਾਡੀਆਂ ਦੁਆਵਾਂ ਕਰਕੇ ਦਾ ਹਾਂ ਸਤਿ ਸ਼੍ਰੀ ਅਕਾਲ ਦਵਾਈ ਪਹਿਲਾਂ ਵਿੱਚ ਬੰਦ ਜਿਹੜੀ ਕਰਤੀ ਸੀ ਹਾਂ ਕੀ ਹੋਇਆ ਸੀ ਸ਼ਰਾਬ ਕੌਣ ਪੀਂਦਾ ਅੱਛਾ ਫਿਰ ਹੁਣ ਉਹਦੇ ਚ ਆਪਾਂ ਕੀ ਕਰ ਸਕਦੇ ਤੇਰੀ ਦਵਾਈ ਚੱਲਦੀ ਹੈ ਸਾਡੇ ਕੋਲ ਚੱਲਦੀ ਹੈ ਜਿਵੇਂ ਠੀਕ ਹੋ ਗਈ ਸੀ ਹੁਣ ਦੁਬਾਰਾ ਫਿਰ ਪ੍ਰੋਬਲਮ ਆ ਗਈ ਕੋਈ ਨਾ ਹੁਣ ਤੁਸੀਂ ਡਾਕਟਰ ਨੂੰ ਮਿਲਣਾ ਡਾਕਟਰ ਨੂੰ ਸਾਰੀ ਗੱਲ ਦੱਸਣੀ ਆ ਡਾਕਟਰ ਦਵਾਈ ਬਦਲ ਦੇਣਗੇ ਠੀਕ ਹੋ ਜਾਏਗੀ ਭੈਣੇ ਕੋਈ ਗੱਲ ਘਬਰਾ ਵਾਹਿਗੁਰੂ ਮੇਹਰ ਕਰ ਹਾਂਜੀ ਭੈਣੇ ਕਿਵੇਂ ਆ ਭਾਈ ਤਕੜੀ ਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਅਸੀਂ ਪਿੰਡ ਮੁਗਲ ਚੱਕ ਤੋਂ ਆਏ ਹਾਂ ਜੀ ਹਾਂਜੀ ਅੱਛਾ ਸਾਡੇ ਕੋਲ ਦਵਾਈ ਚੱਲਦੀ ਨੂੰ ਫਰਕ ਪਿਆ ਕੁਛ ਕੋਈ ਨਾ ਹਟ ਜਾਊਗੀ ਕੀ ਨਾਂ ਇਹਦਾ ਸੁਮਨ ਜਿੱਦ ਨੀ ਕਰਨੀ ਅੱਛਾ ਆਖੇ ਲੱਗਣਾ ਵੀਰੇ ਦੇ ਪਾਪਾ ਦੇ ਆਖੇ ਲੱਗੇਗੀ ਹਾਂ ਜਿੱਦ ਨੀ ਕਰਨੀ ਅੱਛਾ ਵਾਹਿਗੁਰੂ ਮੇਹਰ ਕਰਨੀ ਕੋਈ ਨਾ ਲਓ ਦਵਾਈ ਸਤਿ ਸ੍ਰੀ ਅਕਾਲ ਭੈਣ ਸਤਿ ਸ੍ਰੀ ਅਕਾਲ ਭੈਣ ਨਹੀਂ ਭੈਣੇ ਡਾਕਟਰ ਦੱਸੂ ਬੰਦ ਕਰਤੀ ਦਵਾਈ ਤੁਸੀਂ ਡਾਕਟਰ ਨੂੰ ਪੁੱਛੋ ਇਹ ਗੱਲ ਮੈਂ ਨੀ ਡਾਕਟਰ ਦਵਾਈ ਕਦੋਂ ਬੰਦ ਕਰਨੀ ਹੈ ਡਾਕਟਰ ਤੋਂ ਬਿਨਾ ਪੁੱਛਿਆ ਨੀ ਕਰਨੀ ਜੀ ਬਸ ਜੇ ਤੁਸੀਂ ਆਪਦੀ ਮਰਜ਼ੀ ਨਾਲ ਬੰਦ ਕਰਤੀ ਫਿਰ ਉਵੇਂ ਨਾ ਹੋ ਜਾਵੇ ਕੱਲ ਨੂੰ ਇਸ ਕਰਕੇ ਡਾਕਟਰ ਨੂੰ ਪੁੱਛੋ ਪੁੱਛ ਕੇ ਜਿਵੇਂ ਜਿਵੇਂ ਹੌਲੀ ਹੌਲੀ ਡਾਕਟਰ ਆਪੇ ਬੰਦ ਕਰ ਦਿੰਦੇ ਦਵਾਈ ਸਾਡੇ ਕੋਲੋਂ ਹੁਣ ਤੀਕਰ ਅੱਧੇ ਤੋਂ ਵੱਧ ਬੰਦੇ ਜਿਹੜੇ ਦਵਾਈਆਂ ਡਾਕਟਰਾਂ ਨੇ ਬੰਦ ਕਰਤੀਆਂ ਠੀਕ ਹੋ ਕੇ ਹਟ ਕੇ ਦਵਾਈਆਂ ਲੈਣ ਠੀਕ ਆ ਦਵਾਈ ਜਿਹਨਾਂ ਚ ਡਾਕਟਰ ਦਿੰਦੇ ਉਹਨਾਂ ਚ ਰਖਾਣੀ ਹਾਂ ਮਾਤਾ ਤੂੰ ਦੱਸ ਕੀ ਕਹਿੰਦੀ ਠੀਕ ਆ ਹੁਣ ਤਾਂ ਨੀ ਘਬਰਾਹਟ ਹੁੰਦੀ ਹੁਣ ਤਾਂ ਨੀ ਗਾਲਾਂ ਭੱਜਦੀ ਮਾਤਾ ਜਸਵਿੰਦਰ ਕੌਰ ਜਦੋਂ ਆਈ ਸੀ ਸਾਡੇ ਕੋਲੇ ਬਹੁਤ ਬੁਰੀ ਹਾਲਤ ਸੀ ਯਾਨੀ ਕਿ ਖੜ ਹੀ ਨੀ ਸੀ ਹੁੰਦਾ ਤੇ ਹੁਣ ਆਪ ਹੀ ਦੱਸਣ ਆਈ ਹੈ ਮੈਂ ਠੀਕ ਹੈ ਮਹਾਰਾਜ ਦਾ ਧੰਨਵਾਦ ਹਾਂਜੀ ਭੈਣੇ ਹਾਂਜੀ ਦੱਸ ਹਾਂਜੀ ਸਤਿ ਸ੍ਰੀ ਅਕਾਲ ਤੇ ਫਿਰ ਉਵੇਂ ਨਾ ਹੋ ਜਾਵੇ ਕਰ ਠੀਕ ਹੈ ਭੈਣੇ ਜੀ ਕਿੱਥੋਂ ਆਏ ਤੁਸੀਂ ਇਸ ਕਰਕੇ ਡਾਕਟਰ ਨੂੰ ਪੁੱਛੋ ਕਿਹੜਾ ਪਿੰਡ ਆ
ਕੀ ਨਾਂ ਪੁੱਤਰ ਆ? ਹੈ ਬਨਪ੍ਰੀਤ। ਬਨਪ੍ਰੀਤ ਕਿੰਨਾ ਪੜ੍ਹੀਆ? ਸੱਤਵੀਂ। ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ ਮੇਰੀ ਭੈਣ। ਜਿੱਥੇ ਮਹਾਰਾਜ ਨੇ ਇੰਨਾ ਠੀਕ ਕੀਤਾ, ਇੱਕ ਦਿਨ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮਹਾਰਾਜ ਮਿਹਰ ਕਰਨ, ਇਹਦਾ ਵੀ ਘਰ ਵਸੇ, ਆਪਦੀ ਜ਼ਿੰਦਗੀ ਵਧੀਆ ਜਿਉਣ, ਸੱਚੇ ਪਾਤਸ਼ਾਹ ਮਿਹਰ ਕਰਨ। ਠੀਕ ਹੈ ਜੀ ਬਨਪ੍ਰੀਤ। ਹਾਂ ਵੀ ਬਾਈ, ਕੀ ਹਾਲ ਨੇ? ਠੀਕ ਆ? ਸਿਹਤ ਠੀਕ ਆ ਬਾਈ ਦੀਆਂ? ਹਜਰੀ ਠੀਕ ਬਾਪੂ? ਕੀ ਲੈ ਗਿਆ ਚੱਕ ਕੇ? ਇੱਥੋਂ ਚੱਕੀ ਗਈ? ਦੂਜੀ ਵਾਰੀ ਆਏ ਤੁਸੀਂ? ਦਵਾਈ ਚੱਲਦੀ ਇਹਦੀ? ਫਰਕ ਪਿਆ ਕੁਛ? ਫਰਕ ਪਿਆ? ਕਿੱਥੋਂ ਆਏ ਹੋ? ਹੁਸ਼ਿਆਰਪੁਰ ਦੇ ਨਾਲ। ਕਿਹੜਾ ਪਿੰਡ ਆ? ਸਮੋਦੜਾ। ਤੇ ਉਹਦੇ ਵਿੱਚ ਕੀ ਸੀਗਾ ਕਿੱਟ ਚ? ਬੈਗ ਦੇ ਵਿੱਚ ਕੀ ਸੀਗਾ? ਬਾਪੂ ਤੂੰ ਪੈਕ ਲੱਗਿਆ ਸੀ ਰਾਤ ਰਾ, ਹਜੇ ਵੀ ਸਮੈਲ ਆਈ ਜਾਂਦੀ ਬਾਪੂ। ਫਿਰ ਬਾਪੂ ਕਿੱਥੇ ਕਿੱਟ? ਤੈਨੂੰ ਤਾਂ ਆਪਦਾ ਨੀ ਖਿਆਲ, ਤੂੰ ਕਿੱਟ ਦਾ ਖਿਆਲ ਕੀ ਕਰਨਾ? ਮੇਰੀ ਇੱਕ ਬੇਨਤੀ ਹੈ ਜੀ, ਵੀਰਾਂ ਤੇ ਭੈਣਾਂ ਨੂੰ, ਭਰਾਵਾਂ ਨੂੰ, ਜਿੰਨੇ ਵੀ ਕੈਂਪ ਦੇ ਵਿੱਚ ਆਉਂਦੇ ਨੇ ਰਾਤ ਰਹਿਣ ਲਈ ਜਾਂ ਕੈਂਪ ਚ ਦਵਾਈਆਂ ਲੈਣ ਲਈ, ਕਿਸੇ ਦੀ ਕੋਈ ਵੀ ਤੁਹਾਨੂੰ ਚੀਜ਼ ਡਿੱਗੀ ਮਿਲਦੀ ਆ, ਕੋਈ ਕਿੱਟ, ਕੋਈ ਬੈਗ ਪਿਆ ਮਿਲਦਾ, ਕਿਸੇ ਦਾ ਕੋਈ ਕਾਰਡ ਥੱਲੇ ਪਿਆ, ਕਿਸੇ ਦਾ ਕੋਈ ਟੋਕਨ ਪਿਆ, ਕਿਸੇ ਦਾ ਕੋਈ ਪਰਸ ਪਿਆ, ਕਿਸੇ ਦਾ ਕੋਈ ਮੋਬਾਈਲ ਪਿਆ, ਤਾਂ ਇੱਕ ਨੰਬਰ ਕਾਊਂਟਰ ਤੇ ਜ਼ਰੂਰ ਜਮ੍ਹਾਂ ਕਰਾ ਰਿਆ ਕਰੋ। ਸਾਡੀ ਹੱਥ ਜੋੜ ਕੇ ਬੇਨਤੀ ਆ। ਹੁਣ ਇੱਕ ਬਾਪੂ ਆਇਆ ਆਪਣੇ ਪੁੱਤ ਨੂੰ ਲੈ ਕੇ, ਉਹਦਾ ਬੈਗ ਗੁੰਮ ਗਿਆ। ਉਹਦੇ ਬੈਗ ਦੇ ਵਿੱਚ ਉਹਦੇ ਕਾਗਜ਼ ਸੀਗੇ, ਜਵਾਕ ਦਾ ਜਿਹੜਾ ਕਾਰਡ ਬਣਿਆ ਸੀ ਦਵਾਈਆਂ ਵਾਲਾ ਉਹ ਸੀ, ਥੋੜੇ ਜਿਹੇ ਪੈਸੇ ਸੀ, ਆਧਾਰ ਕਾਰਡ ਸੀ। ਉਹਦਾ ਪਹਿਲਾਂ ਹੀ ਦੁਖੀ ਆ ਵਿਚਾਰਾ, ਉਹਦਾ ਪਹਿਲਾਂ ਹੀ ਆਪਣੇ ਮੈਂਟਲੀ ਅਪਸੈਟ ਹੋਏ ਪੁੱਤ ਨੂੰ ਲੈ ਕੇ ਇੱਥੇ ਕਿਵੇਂ ਢਕਦਾ ਢਕਦਾ ਪਹੁੰਚਦਾ, ਤੇ ਉਹਦੇ ਇੱਥੇ ਆਏ ਦੀ ਵੀ ਜੇ ਕੋਈ ਏਦਾਂ ਦੀ ਚੀਜ਼ ਗੁੰਮ ਜਾਂਦੀ ਆ ਤਾਂ ਇਹ ਵੀ ਸਾਡਾ ਫਰਜ਼ ਬਣਦਾ, ਆਪਣੀ ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਖਿਆਲ ਰੱਖੀਏ ਆਸ ਪਾਸ ਆਪਣੇ ਨੇੜੇ ਤੇੜੇ ਜਿਹੜੇ ਤੁਹਾਡੇ ਬੰਦੇ ਸੌਂਦੇ ਨੇ ਰਾਤ ਨੂੰ, ਉਹਨਾਂ ਦਾ ਵੀ ਥੋੜਾ ਖਿਆਲ ਕਰਿਆ ਕਰ। ਠੀਕ ਆ, ਗੱਲ ਵੱਖਰੀ ਹੈ ਵੀ ਬਾਪੂ ਦਾ ਰਾਤ ਪੈਗ ਲੱਗਿਆ ਹੋਇਆ ਸੀ ਕਿਤੇ, ਪਰ ਆਪਣਾ ਫਰਜ਼ ਬਣਦਾ, ਆਪਾਂ ਆਪਣੀ ਜ਼ਿੰਮੇਵਾਰੀ ਨਿਭਾਈ। ਤੇ ਇੱਕ ਮੇਰੀ ਬੇਨਤੀ ਆ ਹੱਥ ਜੋੜ ਕੇ, ਜਿਵੇਂ ਹੁਣ ਤੁਸੀਂ ਆਪਣੇ ਪੁੱਤ ਨੂੰ ਦਵਾਈ ਦਵਾਉਣ ਆਉਂਦੇ ਆ, ਕੋਈ ਧੀ ਨੂੰ ਲੈ ਕੇ ਆਉਂਦਾ, ਕੋਈ ਭਰਾ ਨੂੰ ਲੈ ਕੇ ਆਉਂਦਾ, ਜੇ ਤੁਸੀਂ ਰੋਜ਼ ਡਰਿੰਕ ਕਰਦੇ ਹੋ, ਪਰ ਵੀਰ ਬਣ ਕੇ ਸਾਡੀ ਬੇਨਤੀ ਹੈ ਜੇ ਤੁਸੀਂ ਇੱਥੇ ਆਉਣਾ, ਇੱਥੇ ਡਰਿੰਕ ਕਰਕੇ ਨਹੀਂ ਆਉਣਾ, ਇਹ ਗੁਰੂ ਘਰ ਆ, ਇੱਥੇ ਤੁਸੀਂ ਗੁਰੂ ਕੇ ਲੰਗਰਾਂ ਚ ਪ੍ਰਸ਼ਾਦ ਲੈਣ ਆਉਂਦੇ ਆ, ਜੇ ਇੱਥੇ ਵੀ ਡਰਿੰਕ ਕਰਕੇ ਆ ਗਏ, ਕੀ ਉਮੀਦ ਕਰਦੇ ਹੋ? ਕੀ ਉਮੀਦ ਕਰਦੇ ਹੋ ਵੀ ਤੁਹਾਨੂੰ ਇੱਥੋਂ ਆਰਾਮ ਮਿਲੂਗਾ ਕਿ? ਫਿਰ ਬਾਪੂ ਨੂੰ ਬੈਗ ਹੀ ਚੋਰੀ ਹੋ ਜਾਂਦਾ, ਕਾਗਜ਼ ਵੀ, ਕਾਰਡ ਵੀ, ਸਾਰਾ ਕੁਛ ਨਿਕਲ ਗਿਆ। ਇਹੀ ਸਿਗਨਲ ਹੁੰਦੇ ਆ ਰੱਬ ਦੇ, ਇਹੀ ਮੈਸੇਜ ਹੁੰਦੇ ਆ ਰੱਬ ਦੇ ਜਿਹੜੇ ਸਾਨੂੰ ਦਿੱਤੇ ਜਾਂਦੇ ਆ। ਘਰੋਂ ਤੁਰਨ ਲੱਗਿਆ ਬੰਦਾ, ਮੋਟਰਸਾਈਕਲ ਦੀ ਕਿੱਕ ਮਾਰੀ, ਸਟਾਰਟ ਨਹੀਂ ਹੋਇਆ, ਡਿੱਗ ਪਿਆ। ਇਹ ਛੋਟੀਆਂ ਛੋਟੀਆਂ ਚੀਜ਼ਾਂ ਤੇ ਜੇ ਅਸੀਂ ਧਿਆਨ ਦਈਏ, ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਮਝ ਸਕਦੇ ਹਾਂ ਵੀ ਅਸੀਂ ਕਿੱਥੇ ਗਲਤ ਆ। ਸਾਡੇ ਛੋਟੀ ਮੋਟੀ ਕੋਈ ਸੱਟ ਲੱਗ ਗਈ, ਉਹਦੇ ਪਿੱਛੇ ਕੀ ਕਾਰਨ ਸੀ? ਜੇ ਅਸੀਂ ਆਪਣੀ ਜ਼ਿੰਦਗੀ ਦੇ ਪਿੱਛੇ ਪਿਛਲੇ ਕੁਝ ਦਿਨਾਂ ਨੂੰ ਝਾਤ ਮਾਰੀਏ, ਸਾਨੂੰ ਕੋਈ ਗਲਤੀ ਦਾ ਵੀ ਅਹਿਸਾਸ ਹੋਊਗਾ ਵੀ ਅਸੀਂ ਯਾਰ ਉਹ ਗਲਤ ਕੀਤੀ, ਸ਼ਾਇਦ ਤਾਂ ਹੋ ਗਿਆ। ਇੱਦਾਂ ਹੀ ਅੱਜ ਇਸ ਕਲਯੁਗ ਦੇ ਸਮੇਂ ਚ ਰੱਬ ਵੀ ਨਾਲ ਦੀ ਨਾਲ ਹਿਸਾਬ ਗਣੀ ਜਾਂਦਾ। 150 ਕਰੋੜ ਦੇ ਨੇੜੇ ਤੇੜੇ ਆਪਾਂ ਇੱਥੇ ਇੰਡੀਆ ਚ ਲੋਕ ਰਹਿੰਦੇ ਹਾਂ, ਬਾਬੇ ਕੋਲ ਵੀ ਇੰਨਾ ਟਾਈਮ ਹੈ ਨੀ ਵੀ ਉਹ ਅਗਲੇ ਜਨਮ ਚ ਸਾਡਾ ਲੇਖਾ ਜੋਖਾ ਕਰੇ, ਉਹ ਇਸੇ ਜਨਮ ਚ ਨਿਬੇੜੀ ਜਾਂਦਾ। ਤੇ ਸਾਡਾ ਵੀਰ ਜਸਵਿੰਦਰ ਬਾਈ ਕੀ ਹਾਲ ਨੇ? ਠੀਕ ਹੋ? ਇਹ ਤਾਂ ਨੀ ਕਿੱਟ ਬਾਪੂ? ਇੱਧਰ ਦੇਖੀ ਪਹਿਲਾਂ, ਇੱਧਰ ਦੇਖ ਮੂਹਰੇ, ਇਹ ਤਾਂ ਨੀ ਖੋਲ ਕੇ ਦੇਖੋ ਇਹ ਚ ਕੀ ਹੈ, ਕਿਹਦਾ ਨਾਮ ਆ, ਕੱਢੋ ਕੀ ਆ ਇਹਦੇ ਚ, ਤੇ ਕਿੱਥੇ ਪਈ ਸੀ? ਬੰਦਾ ਤਾਂ ਆਪਣਾ ਹੀ ਲੱਗਦਾ ਕੋਈ ਹੈ। ਆ ਬਾਪੂ ਫੈਂਟਾ ਤੇਰਾ ਹੀ, ਰਾਤ ਵਾਲਾ ਆਇਆ ਸੀ, ਪਾਈ ਤਾਂ ਨਹੀਂ ਹੋਈ ਕਿਤੇ, ਸੌ ਗਿਆ ਹੈ ਬਾਪੂ? ਡੂੰਗਾ ਜਿਹਾ ਹੱਥ ਮਾਰ ਕੇ ਦੇਖ,
ਬਾਪੂ ਦੇ ਅਖਾੜਾ ਕੋਲ ਭਰਿਆ ਹੋਇਆ ਗਲਾਸ ਵੀ ਹੈ ਬਾਪੂ ਦੇ ਕੋਲੇ ਰੱਖਿਆ ਬਈ ਬਾਪੂ ਬੈਗ ਤੇਰਾ ਉਧਰ ਪਿਆ ਸੀ ਤੁਹਾਨੂੰ ਲੱਭੀ ਕਿਤੇ ਜਾਂਦੇ ਦੇ ਲਾ ਬਾਪੂ ਕੀ ਨਾਮ ਬਾਪੂ ਤੇਰੇ ਮਰੀਜ਼ ਦਾ ਨਿਰਮਲ ਸਿੰਘ ਅਲਾ ਨਿਰਮਲ ਸਿੰਘ ਦਾ ਕਾਰਡ ਵੀ ਲੱਭ ਗਿਆ ਜੀ ਵਿੱਚੋਂ ਆਧਾਰ ਕਾਰਡ ਵੀ ਪਏ ਨੇ ਬਾਪੂ ਵਿੱਚ ਨਿਰਮਲ ਸਿੰਘ ਦਾ ਆਧਾਰ ਕਾਰਡ ਹੈ ਇੱਕ ਆ ਕੀ ਹੈ ਦੇਖੀ ਅਮਰੀਕ ਸਿੰਘ ਅਮਰੀਕ ਸਿੰਘ ਅਲਾ ਬਾਪੂ ਲੱਭ ਕਦੋਂ ਕਿੱਟ ਨੀ ਪਛਾਣ ਹੁੰਦੀ ਜਿੱਥੋਂ ਆਪਦੀ ਹੋਈ ਤੂੰ ਕਹਿ ਨਹੀਂ ਮੇਰੀ ਨੀ ਮੇਰਾ ਬਾਪੂ ਬਣ ਕੇ ਇੱਥੇ ਪੈਗ ਲਾ ਕੇ ਨਾ ਆਇਆ ਗਾ ਬੇਨਤੀ ਹੈ ਮੇਰੀ ਛੱਡ ਦੇ ਯਾਰ ਬਾਪੂ ਕਿਸੇ ਦਿਨ ਤੂੰ ਵੀ ਫੁੜਕ ਜਾਣਾ ਤੇਰਾ ਸਾਹ ਤਾਂ ਲਿਆ ਨੀ ਹੁੰਦਾ ਤੇਰੇ ਤੋਂ ਫਿਰ ਕੌਣ ਸਾਂਭੂ ਪੁੱਤ ਨੂੰ ਤੇਰੇ ਨੂੰ ਹਾਂ ਭਾਈ ਗੁਰਪ੍ਰੀਤ ਦੀ ਦਾਦੀ ਆ ਗਈ ਹਾਂ ਵੀ ਗੁਰਪ੍ਰੀਤ ਕਿਵੇਂ ਆ ਠੀਕ ਆ ਇਹ ਗੁਰਪ੍ਰੀਤ ਦੀ ਦਾਦੀ ਹੈ ਜੀ ਪਿਛਲੇ ਕੈਂਪ ਚ ਵੀ ਤੁਸੀਂ ਦੇਖੀ ਸੀ ਵੀਡੀਓ ਸਤਿ ਸ੍ਰੀ ਅਕਾਲ ਭੈਣ ਤੇ ਇਹ ਦਾਦੀ ਪਿਛਲੇ ਕੈਂਪ ਚ ਰੋਂਦੀ ਸੀ ਤਲਲੇ ਮਾਰਦੀ ਸੀ ਵੀ ਮੇਰੇ ਪੋਤੇ ਨੂੰ ਰੱਖ ਲਓ ਵੀ ਨਾ ਇਹਦਾ ਮਾਂ ਵਾ ਨਾ ਬਾਪ ਆ ਕੋਈ ਨੀ ਹੈਗੀ ਨਾ ਮੇਰੇ ਕੋਲੇ ਘਰ ਦੀ ਛੱਤ ਆ ਵੀ ਮੈਂ ਦਰ ਦਰ ਦੀਆਂ ਠੋਕਰਾਂ ਖਾਂਦੀ ਇਹਨੂੰ ਲੈ ਕੇ ਤੇ ਉਦੋਂ ਛੱਡਦੇ ਮੈਂ ਇਹਨੂੰ ਛੱਡਦੇ ਇੱਕ ਮਿੰਟ ਵੀ ਗੁਰਪ੍ਰੀਤ ਟਿਕਦਾ ਨੀ ਸੀਗਾ ਤੇ ਹੁਣ ਦੇਖੋ ਗੁਰਪ੍ਰੀਤ 15 ਦਿਨਾਂ ਦੇ ਵਿੱਚ ਸ਼ਾਂਤ ਹੋ ਗਿਆ ਉਹਦੇ ਨਾਲ ਵੀਡੀਓ ਤੁਸੀਂ ਕੰਪੇਅਰ ਕਰਕੇ ਦੇਖਿਓ ਕਿਵੇਂ ਇਹ ਚੀਕਾਂ ਮਾਰਦਾ ਸੀ ਲਿੜਦਾ ਸੀ ਤੇ ਅੱਜ ਉਹੀ ਗੁਰਪ੍ਰੀਤ ਆਪਣੀ ਸੋਝੀ ਚ ਆ ਚੱਲਿਆ ਗੁਰਪ੍ਰੀਤ ਕੀ ਨਾਂ ਤੇਰਾ ਨਾਂ ਕੀ ਹੈ ਤੇਰਾ ਨਾਮ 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 ਦੱਸ ਕੇ ਤੇਰਾ ਨਾਂ ਕੀ ਹੈ ਗੁਰਪ੍ਰੀਤ ਗੁਰਪ੍ਰੀਤ ਕੀ ਨਾਂ ਹਾਂਜੀ ਕੀ ਨਾਮ ਆ ਨਾਂ ਦੱਸਦਾ ਹੀ ਨਹੀਂ ਕੀ ਨਾਮ ਆ ਆ ਕੌਣ ਕੌਣ ਹੈ ਬੀਬੀ ਹੈ ਬੀਬੀ ਹੈ ਤੂੰ ਕੌਣ ਆ ਤੂੰ ਕੌਣ ਆ ਤੂੰ ਗੁਰਪ੍ਰੀਤ ਆ ਇਹਨੂੰ ਮਾਂ ਸਿਖਾਉਣਾ ਪੈਣਾ ਇਹਨੂੰ ਦੱਸਣਾ ਪੈਣਾ ਜਿਹੜੀ ਆਪਾਂ ਇੱਥੇ ਹੁਣ ਇਹਦੀ ਕਲਾਸ ਕਲੂਸ ਲੱਗਦੀ ਸੀ ਨਾ ਜਿਵੇਂ ਉਹ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਹੁਣ ਤੇਰਾ ਕੀ ਮਾਨ